ਬਾਬੇ
ਕਿਸੇ ਦੇ ਵੱਸ ਦੀ ਗੱਲ ਨਹੀਂ ਸੱਜਣੋ। ਸ਼ੱਕ ਤਾਂ ਉਦੋਂ ਵੀ ਗੁਰੂ ਦੇ ਕੋਲ ਰਹਿੰਦਿਆਂ ਕਈਆਂ ਨੂੰ ਹੋਈ ਜਦੋਂ ਮੀਰੀ ਪੀਰੀ ਦੇ ਮਾਲਕ ਪਾਤਸ਼ਾਹ ਨੇ ਦੋ ਕਿਰਪਾਨਾਂ ਪਹਿਨੀਆਂ ਨਾ, ਇੱਕ ਮੀਰੀ ਦੀ ਤੇ ਇੱਕ ਪੀਰੀ ਦੀ। ਬਾਬਾ ਬੁੱਢਾ ਸਾਹਿਬ ਨੂੰ ਹਦਾਇਤ ਕੀਤੀ ਸੀ ਗੁਰੂ ਅਰਜਨ ਦੇਵ ਮਹਾਰਾਜ ਜੀ, ਸਾਡੀ ਸ਼ਹਾਦਤ ਤੋਂ ਬਾਅਦ ਇਹਨੂੰ ਸ਼ਮਸ਼ੀਰ ਪਹਿਨਾਉਣੀ ਹੈ, ਦੋ ਸ਼ਮਸ਼ੀਰਾਂ ਪਹਿਨਾਉਣੀਆਂ ਨੇ, ਭਗਤੀ ਤੇ ਸ਼ਕਤੀ, ਮੀਰੀ ਤੇ ਪੀਰੀ, ਰਵਾਬ ਤੇ ਨਗਾਰਾ, ਮਾਲਾ ਤੇ ਸ਼ਮਸ਼ੀਰ ਇੱਕੋ ਪਲੇਟਫਾਰਮ ਤੇ ਇਕੱਠੀ ਕਰਨੀ ਹੈ। ਸਾਧ ਸੰਗਤ, ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮ ਮੰਨ ਕੇ 11 ਸਾਲ ਦੀ ਉਮਰ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤਖ਼ਤ ਸਿੰਘਾਸਣ ਤੇ ਬੈਠੇ, ਦੋ ਕਿਰਪਾਨਾਂ ਪਹਿਨਾ ਦਿੱਤੀਆਂ, ਸ਼ੱਕ ਹੋਈ ਕਈਆਂ ਨੂੰ, ਗੁਰੂ ਨੂੰ ਸ਼ਸਤਰ ਧਾਰਨ ਕਰਨ ਦੀ ਕੀ ਲੋੜ ਹੈ, ਗੁਰੂ ਰਵਾਬ ਨਾਲ ਕੀਰਤਨ ਕਰੇ ਤੇ ਜੱਚਦਾ, ਗੁਰੂ ਸ਼ਮਸ਼ੀਰਾਂ ਪਹਿਨੇ, ਘੋੜ ਸਵਾਰੀ ਕਰੇ, ਸ਼ਿਕਾਰ ਖੇਡੇ, ਮਾਲਾ ਰੱਖਣ ਦੀ ਬਜਾਏ ਤੋਪਾਂ ਰੱਖ ਲਈਆਂ, ਸਰੰਦਾ ਪਕੜਨ ਦੀ ਬਜਾਏ ਸ਼ਸਤਰ ਪਕੜ ਲਿਆ, ਸ਼ੱਕ ਹੋਈ ਕਈਆਂ ਨੂੰ। ਸ਼ੱਕ ਵੇ ਸਾਧ ਸੰਗਤ ਕੋਲ ਰਹਿਣ ਵਾਲੇ ਸਿੱਖਾਂ ਨੂੰ ਵੀ ਹੋਈ ਤੇ ਕਈ ਫਕੀਰਾਂ ਨੂੰ ਵੀ ਹੋਈ। ਛੇਵੇਂ ਪਾਤਸ਼ਾਹ ਆਪਣੇ ਪਰਿਵਾਰ ਲੋਹ ਲਸ਼ਕਰ ਘੋੜਿਆਂ ਸ਼ਸਤਰਾਂ ਸਮੇਤ, ਕਿਉਂਕਿ ਬਹਿੰਦਿਆਂ ਸਾਰੀ ਹਜ਼ੂਰ ਨੇ ਹੁਕਮ ਕੀਤਾ ਮੈਨੂੰ ਕੋਈ ਭੇਟਾ ਦਮੜੇ ਦਿਨਾਰ ਕਿਸੇ ਤਰ੍ਹਾਂ ਦੀ ਮਾਇਆ ਭੇਂਟ ਨਾ ਕੀਤੀ ਜਾਏ, ਦੁਸ਼ਾਲੇ ਭੇਂਟ ਨਾ ਕੀਤੇ ਜਾਣ। ਹੁਣ ਸੰਗਤ ਸੋਹਣੇ ਸੋਹਣੇ ਸ਼ਸਤਰ ਲੈ ਕੇ ਆਵੇ, ਆਪਣੇ ਘਰ ਵਿੱਚੋਂ ਇੱਕ ਇੱਕ ਨੌਜਵਾਨ ਮੇਰੀ ਫੌਜ ਵਿੱਚ ਭਰਤੀ ਹੋਵੇ, ਉਹਦੇ ਤੇ ਹਨੇਰੀ ਖੁਸ਼ੀ ਹੋਏਗੀ। ਪਾਤਸ਼ਾਹ ਨੇ ਫੌਜ ਬਣਾ ਲਈ, ਜਦੋਂ ਮਹਾਰਾਜ ਅਜੇ ਥੋੜੇ ਸਿੱਖਾਂ ਦੀ ਫੌਜ ਬਣਾਈ, ਘੋੜ ਸਵਾਰੀ ਪਾਤਸ਼ਾਹ ਦੇ ਨਾਲ ਪਰਿਵਾਰ ਵੀ ਹਜ਼ੂਰ ਜਾ ਰਹੇ, ਕਹਿੰਦੇ ਇੱਕ ਫਕੀਰ ਨੇ ਸਵਾਲ ਕੀਤਾ, ਸ਼ੱਕ ਕੀਤੀ। ਉਹਦੇ ਸਵਾਲਾਂ ਤੋਂ ਲੱਗਦਾ ਉਹ ਫਕੀਰ ਮੁਸਲਮਾਨ ਹੋਣਾ, ਕਿਉਂਕਿ ਉਹਦੇ ਸਵਾਲ ਇਸ ਤਰੀਕੇ ਨਾਲ ਹੋਏ। ਉਹਨੇ ਪਾਤਸ਼ਾਹ ਨੂੰ ਸਵਾਲ ਕੀਤਾ ਕਿ ਇਹਨਾਂ ਦੌਲਤ ਕੀ ਤੇ ਫਕੀਰੀ ਕੀ, ਔਰਤ ਕੀ ਤੇ ਫਕੀਰੀ ਕੀ। ਪਾਤਸ਼ਾਹ ਨੇ ਫਿਰ ਸਵਾਲ ਦੂਜਾ ਤੀਜਾ ਕੀਤਾ, ਪੁੱਤਰ ਕੀ ਤੇ ਫਕੀਰੀ ਕੀ, ਤੇ ਚੌਥੀ ਗੱਲ ਕਹੀ ਹਿੰਦੂ ਕੀ ਤੇ ਫਕੀਰ ਕੀ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਉਹਨੂੰ ਜਵਾਬ ਦਿੱਤਾ, ਉਹਨੇ ਸਵਾਲ ਉਹਦਾ ਇਹ ਸੀ, ਮਹਾਰਾਜ ਤੁਹਾਡੇ ਪੁੱਤਰ ਵੀ ਨਾਲ ਹੈ, ਮਹਿਲ ਪਤਨੀ ਵੀ ਨਾਲ ਹੈ, ਸ਼ਸਤਰ ਵੀ ਤੁਸੀਂ ਪਹਿਨੇ ਹੋਏ ਨੇ, ਘੋੜ ਸਵਾਰੀ ਕਲਗੀ ਵੀ ਸਜਾਉਂਦੇ ਹੋ, ਘੋੜ ਸਵਾਰੀ ਵੀ ਕਰਦੇ ਹੋ, ਤੇ ਮਹਾਰਾਜ ਫਕੀਰੀ ਤਾਂ ਕਿਤੇ ਨਜ਼ਰ ਨਹੀਂ ਆਉਂਦੀ। ਫਿਰ ਸੁਣਿਆ ਤੁਸੀਂ ਹਿੰਦੂ ਹੋ, ਹਿੰਦੁਸਤਾਨ ਦੇ ਰਹਿਣ ਵਾਲੇ, ਤੇ ਤੁਹਾਡੇ 'ਚ ਕਾਹਦੀ ਫਕੀਰੀ। ਪਾਤਸ਼ਾਹ ਨੇ ਜਵਾਬ ਬੜੇ ਪਿਆਰ ਨਾਲ ਦਿੱਤਾ, ਕਹਿਣਗੇ ਫਕੀਰ ਜੀ ਸੁਣੋ, ਦੌਲਤ ਗੁਜਰਾਨ ਹੈ, ਕਿਉਂਕਿ ਇਹ ਤੋਂ ਬਗੈਰ ਗੁਜ਼ਾਰਾ ਨਹੀਂ। ਕਹੋ ਕਬੀਰ ਜਿਸ ਉਦਰ ਤਿਸ ਮਾਇਆ, ਜਿਹਨੂੰ ਪੇਟ ਲੱਗਾ ਉਹਨੂੰ ਪਦਾਰਥ ਚਾਹੀਦੇ ਨੇ, ਭੋਜਨ ਚਾਹੀਦਾ, ਮਾਇਆ ਚਾਹੀਦੀ। ਇਹ ਤਾਂ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਜੋਗੀਆਂ ਨੂੰ ਕਹਿ ਦਿੱਤਾ ਸੀ, ਗ੍ਰਿਸਤੀਆਂ ਦੀ ਨਿੰਦਿਆ ਕਰਦੇ ਹੋ ਕਿ ਤੁਸੀਂ ਪਾਰ ਨਹੀਂ ਲੰਘ ਸਕਦੇ, ਤੁਸੀਂ ਡੁੱਬ ਜਾਓਗੇ, ਗ੍ਰਿਸਤੀਆਂ ਤੋਂ ਨਫ਼ਰਤ ਕਰਦੇ ਹੋ। ਤੇ ਪਾਤਸ਼ਾਹ ਕਹਿੰਦੇ ਫਿਰ ਉਹਨੂੰ ਕਿ ਘਰ ਮੰਗਣ ਜਾਈ, ਉਹਨਾਂ ਦੇ ਘਰੋਂ ਕੱਪੜਾ ਲੱਤਾ ਭੋਜਨ ਕਿਉਂ ਮੰਗਣ ਜਾਂਦੇ ਹੋ? ਜਿਹੜਾ ਭੋਜਨ ਖਾਂਦੇ ਹੋ, ਜਿਹੜਾ ਵਸਤਰ ਪਹਿਨਦੇ ਹੋ, ਉਹ ਜੋਗੀਓ ਗ੍ਰਿਸਤੀਆਂ ਦਾ ਬੁਣਿਆ ਹੋਇਆ, ਗ੍ਰਿਸਤੀਆਂ ਦਾ ਬੀਜੇ ਬੀਜ ਦੀ ਕਣਕ ਹੈ। ਗ੍ਰਿਸਤੀਆਂ ਨੂੰ ਮਾੜੇ ਕਹਿੰਦੇ ਹੋ, ਫਿਰ ਗ੍ਰਿਸਤੀਆਂ ਦੇ ਘਰੋਂ ਮੰਗਦੇ ਕਿਉਂ? ਫਿਰ ਕੋਈ ਜਵਾਬ ਨਹੀਂ ਸੀ।
ਤਾਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੋਲੇ, ਦੌਲਤ ਗੁਜਰਾਨ, ਪੁੱਤਰ ਨਿਸ਼ਾਨ, ਇਸਤਰੀ ਇਮਾਨ। ਗ੍ਰਸਤ ਬੰਦੇ ਨੂੰ ਇਮਾਨ ਵਿੱਚ ਰਹਿਣਾ ਸਿਖਾਉਂਦਾ। ਉਹ ਪੰਜ ਧਾਤੂ ਸਰੀਰ ਦੇ ਵਿੱਚੋਂ ਉਤਪੰਨ ਹੋਣ ਵਾਲੀਆਂ ਚੀਜ਼ਾਂ ਦੇ ਇਮਾਨ ਧਰਮ ਵਿੱਚ ਰਹੇਗਾ। ਇਸ ਲਈ ਗ੍ਰਸਤ ਨੂੰ ਬਹੁਤ ਵੱਡੀ ਮਹਾਨਤਾ ਦਿੱਤੀ। ਭਾਈ ਗੁਰਦਾਸ ਸਾਹਿਬ ਭਾਵੇਂ ਗ੍ਰਸਤੀ ਨਹੀਂ, ਪਰ ਜਿੱਦਣ ਗੁਰੂ ਨਾਨਕ ਸਾਹਿਬ ਦੇ ਘਰ ਦੀ ਗੁਰਮਤ ਕਹੀ, ਉਦਣ ਕਿਹਾ ਗਿਆਨਨ ਮੈਂ ਗਿਆਨ ਅਰ ਧਿਆਨਨ ਮੈਂ ਧਿਆਨ ਗੁਰ, ਸਕਲ ਧਰਮ ਮੈਂ ਗ੍ਰਸਤ ਪ੍ਰਧਾਨ ਹੈ।